ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ। ਅੱਜ ਅਸੀਂ ਪਹੁੰਚੇ ਹੋਏ ਹਾਂ ਹਾਲੈਂਡ ਪਾਰਕ ਦੇ ਵਿੱਚ, ਜਿੱਥੇ ਕਿ ਇੱਕ ਰੈਲੀ ਕੀਤੀ ਜਾ ਰਹੀ ਹੈ। ਪਿਕਸ ਦੇ ਵੱਲੋਂ ਇਹ ਰੈਲੀ ਹਰ ਸਾਲ ਕਰਵਾਈ ਜਾਂਦੀ ਹੈ, ਕਾਰ ਰੈਲੀ, ਤੇ ਉਸ ਤੋਂ ਬਾਅਦ ਪਾਰਕ ਦੇ ਵਿੱਚ ਵੱਖ-ਵੱਖ ਆਰਗੇਨਾਈਜੇਸ਼ਨਸ ਇਸ ਰੈਲੀ ਨੂੰ ਸਪੋਰਟ ਕਰਦੀਆਂ ਨੇ। ਇਹ ਰੈਲੀ ਡਰੱਗਸ ਨੂੰ, ਗਨਜ਼ ਨੂੰ, ਗੈਂਗਸ ਨੂੰ ਰੋਕਣ ਦੇ ਲਈ ਨੇ। ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ, ਨੌਜਵਾਨਾਂ ਨੂੰ ਐਡੂਕੇਟ ਕਰਨ ਦੇ ਲਈ ਨੇ। ਇਸ ਰੈਲੀ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਜਿਹੜੀਆਂ ਕਿ ਇੱਕ ਕਮਿਊਨਿਟੀ ਨੂੰ ਸੇਫ ਕਰਨ ਦੇ ਲਈ ਕੰਮ ਕਰਦੀਆਂ ਨੇ, ਉਹ ਇੱਥੇ ਪਹੁੰਚਦੀਆਂ ਨੇ ਤੇ ਪਿਕਸ ਦੇ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਇਸ ਸਾਲ ਇਸ ਕਮਿਊਨਿਟੀ ਦੇ ਵਿੱਚ ਕੀ ਕੁਝ ਹੋ ਰਿਹਾ ਉਸ ਨੂੰ ਸੰਬੋਧਨ ਕਰਦੇ ਹੋਏ ਐਜੂਕੇਟ ਕਰਨ ਦੇ ਲਈ, ਕਮਿਊਨੀਕੇਟ ਕਰਨ ਦੇ ਲਈ, ਹੈਲਪ ਕਰਨ ਦੇ ਲਈ, ਤੇ ਲੋਕ ਇਸ ਗੱਲ ਨੂੰ ਰੀਅਲਾਈਜ਼ ਕਰਨ, ਇਸ ਦਾ ਹੁਲਾਰਾ ਦੇਣ ਦੇ ਲਈ, ਹੁੰਗਾਰਾ ਦੇਣ ਦੇ ਲਈ ਲੋਕ ਪਹੁੰਚੇ ਹੋਏ ਨੇ ਤੇ ਉਹਦੇ ਨਾਲ ਸਾਡੇ ਸਿਆਸਤਦਾਨ ਵੀ ਪਹੁੰਚੇ ਨੇ। ਆਓ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਉਹ ਜਦੋਂ ਡਰੱਗਸ ਅਤੇ ਗੈਂਗ ਦੀ ਗੱਲ ਆਉਂਦੀ ਹੈ। We are here at Holland Park, ਜਿੱਥੇ ਪਿਕਸ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਤਾਂ ਕਿ ਸਾਡੀਆਂ ਕਮਿਊਨਿਟੀਜ਼ ਗਨਸ ਤੇ ਗੈਂਗਸ ਤੋਂ ਫ੍ਰੀ ਹੋਣ। MLA ਹੈਰੀ ਬੇਨਸ ਸਾਡੇ ਲੇਬਰ ਮਿਨਿਸਟਰ ਨੇ, ਉਹ ਪਹੁੰਚੇ ਹੋਏ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਬੇਨ ਸਾਹਿਬ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਬਹੁਤ ਬਹੁਤ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇਹ ਰੈਲੀ ਕਰਨੀ ਪੈ ਰਹੀ ਹੈਗੀ ਹੈ, ਸਰੀ ਦੇ ਵਿੱਚ ਇਹ ਰੈਲੀ ਕਰਨੀ ਪੈ ਰਹੀ ਹੈ। ਸੋ ਸਾਡੀਆਂ ਕਮਿਊਨਿਟੀਜ਼ ਹਜੇ ਵੀ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰ ਰਹੀਆਂ। ਇੱਕ MLA ਦੀ ਜਗ੍ਹਾ ਦੇ ਉੱਤੇ ਇੱਕ ਸਰੀ ਨਿਵਾਸੀ ਹੋਣ ਦੇ ਨਾਤੇ ਕੀ ਲੱਗਦਾ? ਦੇਖੋ, ਇਹ ਮੈਂ ਹਮੇਸ਼ਾ ਕਹਿੰਦਾ, ਆਈ ਥਿੰਕ ਸਾਰੇ ਕਮਿਊਨਿਟੀ ਵਾਲੇ ਨਾਲ ਐਗਰੀ ਹੋਣਗੇ ਕਿ ਜੇ ਆਪਾਂ ਆਪਣੇ ਘਰਾਂ ਵਿੱਚ ਸੇਫ ਨਹੀਂ ਫੀਲ ਕਰਦੇ, ਆਪਣੇ ਨੇਬਰਹੁੱਡ 'ਚ ਸੇਫ ਨਹੀਂ ਕਰਦੇ, ਆਪਾਂ ਪਾਰਕ ਦੇ ਵਿੱਚ ਵਾਕ ਅਰਾਊਂਡ ਕੇ ਬੱਚਿਆਂ ਦੇ ਨਾਲ ਤੁਰਨਾ ਸੇਫ ਨਾ ਫੀਲ ਹੋਵੇ, ਸਕੂਲਾਂ ਵਿੱਚ ਬੱਚੇ ਆਪਾਂ ਫੀਲ ਕਰਦੇ ਸੇਫ ਨਾ ਹੋਣ, ਤੇ ਨਥਿੰਗ ਐਲਸ ਮੈਟਰਸ। ਆਈ ਥਿੰਕ ਇਹ ਸਿਚੁਏਸ਼ਨ ਇਕੱਲੀ ਇੱਥੇ ਆਪਣੀ BC ਜਾਂ ਸਰੀ ਦੀ ਨਹੀਂ ਹੈਗੀ। ਆਈ ਥਿੰਕ ਇਹ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਹੈਗੀ। ਇਸ ਵੇਲੇ ਤੁਸੀਂ ਦੇਖੋ ਟੋਰਾਂਟੋ ਦੇ ਵਿੱਚ ਬਹੁਤ ਕੁਛ ਡਰੱਗ ਅਤੇ ਗੈਂਗ ਵਾਇਲੈਂਸ ਦੇ ਬਹੁਤ ਵੱਡੇ ਉੱਥੇ ਕੇਸਿਸ ਆ ਰਹੇ ਆ। ਬਾਕੀ ਸ਼ਹਿਰਾਂ ਦੇ ਵਿੱਚ ਵੀ ਆ ਰਹੇ ਆ। ਇਹ ਵੱਡੇ ਸ਼ਹਿਰਾਂ ਦੇ ਵਿੱਚ ਤਕਰੀਬਨ ਇਹੋ ਜਿਹੀਆਂ ਚੀਜ਼ਾਂ ਨੂੰ ਅਟਰੈਕਸ਼ਨ ਮਿਲਦੀ ਆ। ਪਰ ਸਾਡਾ ਫਰਜ਼ ਬਣਦਾ ਐਜ਼ ਪੇਰੈਂਟਸ, ਐਜ਼ ਕਮਿਊਨਿਟੀ ਮੈਂਬਰਸ ਟੂ ਮੇਕ ਸ਼ੋਰ ਕਿ ਅਸੀਂ ਨਾ ਹਰ ਉਹ ਉਦਮ ਕਰੀਏ, ਉਹ ਕਦਮ ਉਠਾਈਏ ਤਾਂ ਕਿ ਜਿਹੜੇ ਸਾਡੇ ਬੱਚੇ ਹੈਗੇ ਆ ਉਹਨਾਂ ਨੂੰ ਰਾਈਟ ਤੇ ਰੋਂਗ ਦਾ ਪਤਾ ਲੱਗਦਾ ਰਹੇ ਹਮੇਸ਼ਾ ਹੀ। ਅਸੀਂ ਤਕਰੀਬਨ ਥੋੜ੍ਹਾ ਸੰਕੋਚ ਕਰੀਏ ਕਿ ਅਸੀਂ ਹਮੇਸ਼ਾ ਪੈਸਾ ਜਾਂ ਵੈਲਥ ਕ੍ਰੀਏਸ਼ਨ ਜਿਹੜੀ ਹੈਗੀ ਆ, ਕਲੈਕਸ਼ਨ ਦੀ ਗੱਲ ਆਪਣੇ ਬੱਚਿਆਂ ਦੇ ਵਿੱਚ, ਉਹ ਤੋਂ ਥੋੜ੍ਹੀ ਜਿਹੀ ਸ਼ਿਫਟ ਹੋ ਕੇ ਜਿਹੜੀ ਟਰੂ ਵੈਲਿਊ ਸਾਡੀਆਂ ਕਮਿਊਨਿਟੀਜ਼ ਦੀਆਂ ਹੈਗੀਆਂ, ਲੋਕ ਸੇਵਾ ਅਤੇ ਆਪਣੇ ਵੱਡਿਆਂ ਦੀ ਸੇਵਾ ਅਤੇ ਦੂਜਿਆਂ ਵਾਸਤੇ ਟਾਈਮ ਕੱਢਣਾ, ਜਿਹੜਾ ਤੁਹਾਡੇ 'ਤੇ ਅਤਿਆਚਾਰ ਕਰਦਾ ਉਹਦੇ ਵਰਖਲਾਫ ਖੜ੍ਹਨਾ, ਜਿਹਦੇ 'ਤੇ ਅਤਿਆਚਾਰ ਹੋ ਰਿਹਾ ਉਹਦੇ ਨਾਲ ਖੜ੍ਹਨਾ। ਅਸੀਂ ਇਹੋ ਜਿਹੀ ਵੈਲਿਊ ਜਿਹੜੀਆਂ ਸਾਡੀ ਕਮਿਊਨਿਟੀ ਵਿੱਚ ਹੈਗੀਆਂ, ਗੁਰੂਆਂ ਤੋਂ ਵੀ ਸਿੱਖੀਆਂ ਸੀ, ਉਹਨਾਂ ਨੂੰ ਅਸੀਂ ਵਾਰ ਦਿਨ ਰਾਤ ਬੱਚਿਆਂ ਦੇ ਨਾਲ ਦੱਸੀਏ। ਔਰ ਵੱਡੀ ਗੱਲ ਐਜ਼ ਏ ਪੇਰੈਂਟਸ, ਅਸੀਂ ਪੇਰੈਂਟਸ ਜਿਹੜੇ ਹੈਗੇ ਆ ਉਹ ਜਾ ਕੇ ਟੀਚਰਸ ਨਾਲ, ਪੇਰੈਂਟਸ ਬੱਚਿਆਂ ਵਾਸਤੇ ਗੱਲਬਾਤ ਕਰਨ, ਦੇਖਣ ਨੂੰ ਉਹਨਾਂ ਦੀ ਲਾਈਫ ਵਿੱਚ ਕੀ ਹੋ ਰਿਹਾ, ਸਕੂਲਾਂ ਵਿੱਚ ਕੀ ਹੋ ਰਿਹਾ। ਪਰ ਨਾਲ ਦੀ ਨਾਲ ਆਪਾਂ ਸਰਕਾਰਾਂ, ਪੇਰੈਂਟਸ ਅਤੇ ਟੀਚਰ ਰਲ ਕੇ ਇਹੋ ਜਿਹਾ ਮਾਹੌਲ ਬਣਾਉਣੇ ਆ। ਔਰ ਕੋਸ਼ਿਸ਼ ਹੋ ਰਹੀ ਆ ਕਾਫੀ, ਬਹੁਤ ਸੋਹਣੇ ਵਧੀਆ ਪ੍ਰੋਗਰਾਮ ਵੀ ਹੈਗੇ ਆ। ਆਪਾਂ ਕਈ ਵਾਰੀ ਕਹਿੰਦੇ ਹਾਂ ਕਿ ਸ਼ਾਇਦ ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਪਰ ਕੁਛ ਜਿਹੜੇ ਪ੍ਰੋਗਰਾਮ ਹੈਗੇ ਆ ਨਾ, ਜਿਸ ਤਰ੍ਹਾਂ ਰੈਪ ਅਰਾਊਂਡ ਪ੍ਰੋਗਰਾਮ ਹੈਗਾ। ਮੈਨੂੰ ਯਾਦ ਆ ਜਦੋਂ ਮੈਂ MLA ਬਣਿਆ, ਸਾਡੀ ਸਰਕਾਰ ਬਣੀ ਆ, ਪਹਿਲਾ ਕੰਮ ਸਾਡਾ ਇਹ ਸੀਗਾ ਉਹਨਾਂ ਨੂੰ ਰੈਗੂਲਰ ਫੰਡਿੰਗ ਦੇਣੀ, ਤਾਂ ਕਿ ਜਿਹੜੇ ਬੱਚੇ ਸਾਡੇ ਯੂਥ ਹਾਈ ਸਕੂਲਾਂ ਵਿੱਚ ਰੋਂਗ ਪਾਸੇ ਨੂੰ ਜਾ ਰਹੇ ਆ, ਉਹ ਉਹਨਾਂ ਨੂੰ ਐਜ਼ ਏ ਮੈਂਟਰਸ਼ਿਪ ਲਿਆ ਕੇ ਸਹੀ ਪਾਸੇ ਲਿਆ ਰਹੇ ਸੀਗੇ। ਕਿੰਨੀਆਂ ਲਾਈਫ ਉਹਨਾਂ ਨੇ ਸੇਵ ਕੀਤੀਆਂ ਹੋਣੀਆਂ, ਕਿੰਨੇ ਬੱਚਿਆਂ ਨੂੰ ਰੋਂਗ ਪਾਸੇ ਜਾਣ ਤੋਂ ਸੇਵ ਕਰਦੇ ਰੋਜ਼ਾਨਾ ਹੀ। ਪਰ ਹੋਰ ਕੁਛ ਕਰਨ ਦੀ ਲੋੜ ਆ, ਉਹੋ ਜਿਹੀਆਂ ਸੰਸਥਾਵਾਂ ਨੂੰ ਸਪੋਰਟ ਕਰੀਏ ਅਤੇ ਹੋਰ ਵੀ ਜਿੰਨੀ ਸਪੋਰਟ ਹੋ ਸਕਦੀ ਆਪਾਂ ਦਈਏ। ਬੈਂ ਸਾਹਿਬ, ਅੱਜ ਇਹ ਰੈਲੀ ਜਿਹੜੀ ਹੋ ਰਹੀ ਹੈ ਹਰ ਸਾਲ ਹੁੰਦੀ ਹੈ, ਕਾਰ ਰੈਲੀ ਹੁੰਦੀ ਹੈ ਤੇ ਫਿਰ ਇੱਕ ਪਾਰਕ ਦੇ ਵਿੱਚ ਆ ਜਾਂਦੀ ਹੈ, ਅਤੇ ਅਸੀਂ ਇੱਥੇ ਦੇਖਦੇ ਹਾਂ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਹੈਗੀਆਂ ਨੇ, ਸਰਕਾਰ ਕੰਮ ਕਰ ਰਹੀ ਹੈ, ਇਹ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਇਹ ਜਿਹੜੀ ਰੈਲੀਆਂ ਹੁੰਦੀਆਂ ਨੇ ਇਹਦਾ ਵੀ ਇੰਪੈਕਟ ਇੱਕ ਪੋਜ਼ੀਟਿਵ ਪੈਂਦਾ? ਐਬਸੋਲੂਟਲੀ। ਉੱਥੇ ਤੁਹਾਨੂੰ ਦੇਖਿਆ ਹੋਣਾ ਸਾਈਨ ਲੱਗਾ ਹੋਇਆ ਸੀ, ਕੋਈ ਸਿਸਟਰ ਨੇ ਬਣਾਇਆ ਸੀ, ਐਜੂਕੇਸ਼ਨ ਇਜ਼ ਦ ਕੀ in unlocking a drug-free society. ਆਈ ਥਿੰਕ ਇਹ ਆਪਣਾ ਹੁਣ ਹੋ ਰਿਹਾ, ਜਿਹੜੇ ਪਿਕਸ ਵਾਲੇ ਕਰਦੇ, ਬਾਕੀ ਆਰਗੇਨਾਈਜੇਸ਼ਨ ਟਾਈਮ ਟੂ ਟਾਈਮ ਕਰਦੀਆਂ, ਕਿ ਅਸੀਂ ਐਜੂਕੇਸ਼ਨ ਇੱਕ ਦੂਜੇ ਨੂੰ ਅਸਾਂ ਦੱਸੀਏ ਕਿ ਕਮਾਈ ਕਰਨ ਦੇ ਨਾਲ, ਬਿਜ਼ਨਸ ਵਧਾਉਣ ਦੇ ਨਾਲ ਆਪਣੇ ਕੰਮਾਂ ਨੂੰ ਉੱਪਰ ਲਿਜਾਣ ਦੇ ਨਾਲ ਇਹ ਜਿਹੜੇ ਸਾਡੇ ਸੁਸਾਇਟੀ ਦੇ ਕੰਮ ਹੈ, ਇਹਨਾਂ ਵਿੱਚ ਵੀ ਹਿੱਸਾ ਲਈਏ, ਵੱਧ ਚੜ੍ਹ ਕੇ ਹਿੱਸਾ ਲਈਏ, ਬੱਚਿਆਂ ਦੇ ਨਾਲ ਟਾਈਮ ਹੋਰ ਸਪੈਂਡ ਕਰੀਏ, ਇੱਕ ਦੂਜੇ ਦੀ ਸਪੋਰਟ ਕਰੀਏ। ਸੋ ਆਈ ਥਿੰਕ ਔਰ ਗੌਰਮੈਂਟ ਨੂੰ ਜਾ ਕੇ ਅਪਰੋਚ ਕਰੀਏ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਤਾਂ ਕਿ ਆਪਾਂ ਚੇਂਜ ਵਾਸਤੇ ਐਡਵੋਕੇਸੀ ਕਰੀਏ। ਸੋ ਆਈ ਥਿੰਕ ਇਹ ਐਜੂਕੇਸ਼ਨ ਦਾ ਇੱਕ ਪਾਰਟ ਹੈਗਾ, ਅਵੇਅਰਨੈਸ ਦਾ ਇੱਕ ਪਾਰਟ ਹੈਗਾ। ਮੈਂ ਧੰਨਵਾਦੀ ਹਾਂ ਪਿਕਸ ਵਾਲਿਆਂ ਦਾ, ਬਾਕੀ ਜਿੰਨੇ ਆਰਗੇਨਾਈਜੇਸ਼ਨ ਦਿੱਤੀਆਂ, ਤੁਹਾਡਾ ਧੰਨਵਾਦੀ ਹਾਂ ਸਾਂਝਾ TV ਦਾ, ਕਿ ਤੁਸੀਂ
ਤੁਸੀਂ ਵੀ ਇਹ ਮੈਸੇਜ ਪਹੁੰਚਾ ਰਹੇ ਹੋ। ਸੋ ਆਓ ਆਪਾਂ ਉਸ ਪਾਸੇ ਨੂੰ ਇਸ ਨੂੰ ਪੁਸ਼ ਕਰਦੇ ਰਹੀਏ ਤਾਂ ਕਿ ਜਿਹੜਾ ਸਾਡਾ ਹੈਗਾ ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਡਰੱਗ ਫ੍ਰੀ ਤੇ ਵਾਇਲੈਂਸ ਫ੍ਰੀ ਹੋਵੇ। ਥੈਂਕ ਯੂ ਸੋ ਮਚ। ਤੁਸੀਂ ਹਮੇਸ਼ਾ ਪਹੁੰਚਦੇ ਆ ਇਸ ਤਰ੍ਹਾਂ ਦੀਆਂ ਰੈਲੀਜ਼ ਨੂੰ ਸਪੋਰਟ ਕਰਨ ਦੇ ਲਈ, ਆਰਗੇਨਾਈਜੇਸ਼ਨਸ ਨੂੰ ਸਪੋਰਟ ਕਰਨ ਦੇ ਲਈ। ਥੈਂਕ ਯੂ ਸੋ ਮਚ ਵਾਂਸ ਅਗੇਨ। ਧੰਨਵਾਦ ਜੀ। Mental Health and Addiction Minister Jennifer Whiteside is with us. Let's welcome her. Minister, welcome. And when we see this kind of rallies, it gives us positive push to secure our communities from drugs, gangs, and mental health addiction. This is a serious issue. What you feel when you see this kind of rallies happening in BC? Well, I have to say I'm very heartened by the groups that have come together today, and congratulations to PICS for the extraordinary work to pull everyone together. We have community service providers here. We have our local community action team, which is out there doing overdose prevention work in this community every day. And it's so important to be having the conversations, to be having the discussions about the impact of the toxic drug crisis on our communities, and particularly on children and youth. And when we talk about addictions, when we talk about overdose, BC is the province where we have emergency. What's your comments on that? Like, when our youth will be secure, when they feel that we are secure, or when this emergency will end in British Columbia? We have really an unrelenting problem with toxic drug poisoning in British Columbia, largely because of the amount of illicit fentanyl that is in the illicit drug supply. And that is why we are working so hard with all of our community partners, with law enforcement partners, with everyone across our health system and our mental health system, really to build out services that can support people at every step of the way. So from all of the harm reduction work to ensure that people stay alive, to connect to care, and an unprecedented $1 billion investment to build out the system. $568 million, particularly for treatment services over the next 3 years. And I was just here at Phoenix Society a couple of weeks ago announcing 18 child and youth beds, very specialized beds, and much more work that we are doing to connect people to the care that they need when they need it. Also, really working upstream to support children and youth. We're expanding foundries, we're working with the school system to make sure that we can really support and intervene when children and youth need it. Any message to the British Columbians? I would say that, if we all work together to support and educate children and youth about the challenges around addiction and mental health, if we create an environment where people feel safe and feel like they can reach out for help, that's what we need to do. We need to eradicate the stigma and fear so that people reach out for the help when they need it. Thank you, Minister, and keep up the good work. Thank you so much. Have a good day. ਗਨਸ ਐਂਡ ਗੈਂਗ ਫ੍ਰੀ ਕਮਿਊਨਿਟੀ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇ ਰਹੇ ਹਾਂ ਕਿ ਇੱਕ ਰੈਲੀ ਹੋਣ ਜਾ ਰਹੀ ਹੈ, ਕਾਰ ਰੈਲੀ, ਤੇ ਫਿਰ ਪਾਰਕ ਦੇ ਵਿੱਚ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਅੱਜ ਪਹੁੰਚੀਆਂ ਹੋਈਆਂ ਨੇ, ਹਾਲੈਂਡ ਪਾਰਕ ਪਹੁੰਚੇ ਹੋਏ ਆ, ਤੇ ਇਨੀਸ਼ੀਏਟਿਵ ਹਮੇਸ਼ਾ ਪਿਕਸ ਸੁਸਾਇਟੀ ਦੇ ਵੱਲੋਂ ਲਿਆ ਜਾਂਦਾ। ਸਤਬੀਰ ਸਿੰਘ ਚੀਮਾ ਜੀ ਮੇਰੇ ਨਾਲ ਨੇ, ਆਓ ਗੱਲ ਕਰਦੇ ਹਾਂ ਤੇ ਅੱਜ ਪੁੱਛਦੇ ਹਾਂ ਕਿ ਇੰਨਾ ਜ਼ਿਆਦਾ ਸਮਰਥਨ, ਇੰਨਾ ਜ਼ਿਆਦਾ ਸਾਥ ਮਿਲ ਰਿਹਾ, ਖਾਸ ਕਰਕੇ ਨੌਜਵਾਨਾਂ ਦਾ ਸਾਥ ਮਿਲ ਰਿਹਾ, ਕਿਵੇਂ ਲੱਗ ਰਿਹਾ? ਚੀਮਾ ਸਾਹਿਬ, ਸਵਾਗਤ ਹੈ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਤੁਹਾਡਾ ਬਹੁਤ ਬਹੁਤ। ਸਾਰੇ ਆਪਣਾ ਸਾਂਝਾ ਟੀਵੀ ਵੇਖਣ ਵਾਲੇ ਸਰੋਤਿਆਂ ਨੂੰ ਵੀ ਮੇਰੀ ਸਤਿ ਸ਼੍ਰੀ ਅਕਾਲ। ਚੀਮਾ ਸਾਹਿਬ, ਅੱਜ ਬਹੁਤ ਨੌਜਵਾਨ ਪਹੁੰਚੇ ਹੋਏ ਆ, ਦੇਖ ਕੇ ਖੁਸ਼ੀ ਹੋ ਰਹੀ ਹੈ। ਹਾਂਜੀ, ਸਾਡੀ ਕੋਸ਼ਿਸ਼ ਇਹੀ ਹੁੰਦੀ, ਕਿਉਂਕਿ ਅਸੀਂ ਟਾਰਗੇਟ ਜਿਹੜਾ ਸਾਡਾ ਹੈਗਾ ਨੌਜਵਾਨਾਂ ਦਾ ਹੀ ਆ, ਤਾਂ ਕਿ ਉਹਨਾਂ ਨੂੰ ਅਸੀਂ ਅਵੇਅਰਨੈਸ ਦਵਾ ਸਕੀਏ ਵੀ ਇਹ ਜਿਹੜਾ ਗੈਂਗਸ ਅਤੇ ਡਰੱਗਸ ਵਾਲਾ ਕੰਮ ਆ ਇਹ ਤੋਂ ਦੂਰ ਰਿਹਾ ਜਾਏ। ਫਿਰ ਅਸੀਂ ਕੋਸ਼ਿਸ਼ ਕਰਦੇ ਵੀ ਉਹਨਾਂ ਦੇ ਪੇਰੈਂਟਸ ਨੂੰ ਵੀ ਮੈਸੇਜ ਜਾਏ। ਫਿਰ ਟੀਚਰਸ ਤਾਂ ਪਹਿਲਾਂ ਹੀ ਲੱਗੇ ਹੋਏ ਨੇ ਇਸ ਪਾਸੇ, ਪਰ ਰਲ ਮਿਲ ਕੇ ਅਸੀਂ ਆਪਣੀ ਨੈਕਸਟ ਜਨਰੇਸ਼ਨ ਨੂੰ ਸੇਵ ਕਰਨਾ, ਜਿਹੜੇ ਅਨਫੋਰਚੂਨੇਟਲੀ ਕਈ ਵਿੱਚੋਂ ਭਟਕ ਕੇ ਗਲਤ ਪਾਸੇ ਚਲੇ ਜਾਂਦੇ ਨੇ। ਬਿਲਕੁਲ। ਤੇ ਜਦੋਂ ਡਰੱਗ ਐਂਡ ਗੈਂਗ ਫ੍ਰੀ ਕਮਿਊਨਿਟੀਜ਼ ਦੀ ਗੱਲ ਆਉਂਦੀ ਹੈ, ਤੇ ਜਦੋਂ ਲੋਕਲ ਪੋਲੀਟੀਸ਼ੀਅਨਸ ਦੀ ਗੱਲ ਆਉਂਦੀ ਹੈ, ਸਾਰੇ ਪਹੁੰਚੇ ਹੋਏ ਨੇ, MLAs MP ਸਾਰੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਹੈ ਜੀ? ਬਹੁਤ ਚੰਗਾ ਜੀ, ਮੈਂ ਸਭ ਦਾ ਸ਼ੁਕਰੀਆ ਕਰਦਾ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸਾਡੀ ਕਾਰ ਰੈਲੀ 'ਚ, ਉਹਦੇ ਬਾਅਦ ਵਾਕ ਵਿੱਚ, ਉਹਦੇ ਬਾਅਦ ਇੱਥੇ ਆ ਕੇ ਜਿਨ੍ਹਾਂ ਨੇ ਆ ਕੇ ਸਪੀਚਿਸ ਦਿੱਤੀਆਂ ਨੇ, ਉਹਨਾਂ ਟਾਈਮ ਕੱਢਿਆ ਆਪਣਾ। ਇਟਸ ਵੈਰੀ ਇੰਪੋਰਟੈਂਟ ਟੂ ਮੇਕ ਸ਼ੋਰ ਕਿ ਜਿਹੜੇ ਆਪਣੇ ਇਲੈਕਟਡ ਅਫੀਸ਼ੀਅਲਸ ਨੇ ਉਹ ਪੂਰਾ ਇੰਗੇਜ ਰਹਿਣ ਇਸ ਚੀਜ਼ ਨਾਲ। ਇਹ ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਹੈ, ਜੇ ਕੋਈ ਲਾਅ ਚੇਂਜ ਕਰਨਾ ਤਾਂ ਲਾਅ ਚੇਂਜ ਕਰਨ, ਜੇ ਕੋਈ ਚੇਂਜਸ ਲਿਆਉਣੀਆਂ ਨੇ ਸੋਸਾਇਟੀ ਦੇ ਕਿਸੇ ਚੀਜ਼ 'ਚ, ਉਹ ਅੱਗੇ ਵੱਧ ਕੇ ਐਕਚੁਅਲੀ ਇਨੈਕਟ ਕਰ ਸਕਦੇ ਨੇ। ਅਸੀਂ ਤਾਂ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾ ਰਹੇ ਹਾਂ ਵੀ ਜੇ ਆ ਰਿਵੋਲਵਿੰਗ ਡੋਰ ਜਸਟਿਸ ਸਿਸਟਮ ਫਿਕਸ ਕਰਨ ਦੀ ਲੋੜ ਆ ਤਾਂ ਕਰੋ। ਆਈ ਮੀਨ ਹੂ ਇਜ਼ ਸਟਾਪਿੰਗ ਅਸ, ਹੈ ਨਾ? ਸਿੰਪਲ ਉਹਨਾਂ ਦਾ ਕੰਮ ਆ ਵੀ ਹਾਂ ਜੀ, ਅਸੀਂ ਜਿਹੜੇ ਰਿਪੀਟ ਅਫੈਂਡਰਸ ਨੇ ਉਹਨਾਂ ਨੂੰ ਅਸੀਂ ਇਹ ਜਿਹੜਾ ਨਾ ਚੁੱਪ ਚਪੀਤੇ ਜਿਹੜਾ ਨਿਕਲ ਜਾਂਦੇ ਨੇ ਉਹ ਨਹੀਂ ਕਰਨ ਦੇਣਾ।
ਠੀਕ ਹੈ ਵੀ ਜਿਹੜੇ ਡਰੱਗਸ ਇੱਥੇ ਆ ਰਹੇ ਨੇ ਜਿਹੜੇ ਬਣਾ ਰਹੇ ਨੇ ਇਹ ਹੋਣਾ ਹੀ ਨਹੀਂ ਚਾਹੀਦਾ। ਬਿਲਕੁਲ ਡਰੱਗਸ ਦੀ, ਗੈਂਗਸ ਦੀ, ਗਨਸ ਦੀ ਸਾਡੀ ਕਮਿਊਨਿਟੀ ਦੇ ਕੋਈ ਵੀ ਜਗ੍ਹਾ ਨਹੀਂ ਹੈਗੀ। ਕਮਿਊਨਿਟੀ ਜਿਹੜੀ ਆ ਉਹ ਸੇਫ ਹੋਣੀ ਚਾਹੀਦੀ ਹੈ, ਜਿੱਥੇ ਹਰ ਕੋਈ ਸਟਰੀਟ ਦੇ ਉੱਤੇ ਘਰ ਦੇ ਵਿੱਚ ਰਹਿੰਦੇ ਹੋਏ ਜਾਂ ਕਮਿਊਨਿਟੀ ਦੇ ਵਿੱਚ ਕਿਤੇ ਵੀ ਸੇਫ ਫੀਲ ਕਰਨਾ ਚਾਹੀਦਾ। ਤੇ ਹਮੇਸ਼ਾ ਪਿਕਸ ਇਸ ਜਾਂ ਇਨੀਸ਼ੀਏਟਿਵ ਲੈਂਦੀ ਹੈ ਕਿ ਯੂਥ ਨੂੰ, ਸਰਕਾਰਾਂ ਨੂੰ ਨਾਲ ਲੈ ਕੇ ਆਵਾਜ਼ ਮਾਰੀ ਜਾਵੇ, ਹੋਕਾ ਦਿੱਤਾ ਜਾਵੇ, ਲੋਕਾਂ ਨੂੰ ਮਦਦ ਦੇ ਲਈ ਦੱਸਿਆ ਜਾਵੇ ਕਿੱਥੇ ਜਾਇਆ ਜਾ ਸਕਦਾ, ਗੱਲਬਾਤ ਲਈ ਕਿੱਥੇ ਜਾਇਆ ਜਾ ਸਕਦਾ। ਸੋ ਬੜਾ ਵਧੀਆ ਤੁਹਾਡੇ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ। ਉਮੀਦ ਕਰਦੇ ਹਾਂ ਕਿ ਇਹਦਾ ਇੰਪੈਕਟ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ ਤੇ ਸਾਡੇ ਵਿੱਚੋਂ ਜੇ ਥੋੜੇ ਬਹੁਤ ਵੀ ਜੇ ਸਿੱਖ ਜਾਂਦੇ ਆ ਜਾਂ ਇਸ ਰਾਹ ਤੇ ਤੁਰੇ ਜਾਂਦੇ ਲੋਕ ਜਿਹੜੇ ਵਾਪਸ ਆ ਜਾਂਦੇ ਆ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਮੈਨੂੰ ਲੱਗਦਾ ਇਹ ਸਾਰਾ ਅੱਜ ਦੀ ਰੈਲੀ ਜਿਹੜੀ ਆ ਉਹ ਇਸ ਨੂੰ ਲੈ ਕੇ ਹੈ ਕਿ ਸਾਡੀਆਂ ਕਮਿਊਨਿਟੀਜ਼ ਜਿਹੜੀਆਂ ਸੇਫ ਹੋਣ। ਕੀ ਮੈਸੇਜ ਹੈ ਜੀ ਅੱਜ ਦੇ ਲਈ? ਇਹੀ ਹੈ ਵੀ ਜੇ ਅਸੀਂ ਇੱਕ ਆਪਣੀ ਲਾਈਫ ਵੀ ਬਚਾ ਲਈਏ, ਇੱਕ ਬੱਚੇ ਨੂੰ ਵੀ ਵਾਪਸ ਲੈ ਆਈਏ ਤੇ ਅਸੀਂ ਸੋਚਦੇ ਹਾਂ ਕਿ ਸਾਡੀ ਬਹੁਤ ਵੱਡੀ ਕਾਮਯਾਬੀ ਹੈ। ਤੇ ਇਦਾਂ ਹੀ ਅਸੀਂ ਰਲ ਕੇ ਜੇ ਸਾਰੇ ਇਕੱਠੇ ਹੋਵਾਂਗੇ ਤੇ ਮੈਨੂੰ ਪੱਕਾ ਯਕੀਨ ਹੈ ਕਿ ਅਸੀਂ ਇਸ ਚੀਜ਼ ਦਾ ਜਿਹੜੀ ਨਾ ਟਾਈਡ ਨੂੰ ਟਰਨ ਬੈਕ ਕਰ ਸਕਦੇ ਹਾਂ। ਠੀਕ ਹੈ, ਧੰਨਵਾਦ ਕਰਦੇ ਹਾਂ ਅਸੀਂ ਪਿਕਸ ਦਾ, ਤੁਹਾਡੀ ਸੁਸਾਇਟੀ ਦਾ, ਤੁਹਾਡੇ ਵਲੰਟੀਅਰਸ ਦਾ ਤੇ ਜਿੰਨੇ ਵੀ ਤੁਸੀਂ ਹਾਰਡ ਵਰਕ ਕਰਦੇ ਆ ਉਹਦਾ, ਤਾਂ ਕਿ ਸਾਡੀ ਕਮਿਊਨਿਟੀ ਨੂੰ ਇਸ ਤਰ੍ਹਾਂ ਦੀਆਂ ਇਵੈਂਟਸ ਜਿਹੜੇ ਆ ਉਹ ਮਿਲਦੇ ਰਹਿਣ। ਥੈਂਕ ਯੂ ਅਰਸ਼ ਭੈਣ ਜੀ ਤੇ ਤੁਹਾਡੀ ਟੀਮ ਦਾ। ਧੰਨਵਾਦ। ਪਿਕਸ ਦੇ ਵੱਲੋਂ ਡਰੱਗਸ ਗੈਂਗਸ ਫ੍ਰੀ ਕਮਿਊਨਿਟੀ ਦੇ ਲਈ ਇੱਕ ਰੈਲੀ ਕੀਤੀ ਜਾ ਰਹੀ ਹੈ ਤੇ ਹਮੇਸ਼ਾ ਦੀ ਤਰ੍ਹਾਂ MP ਸੁਖ ਧਾਲੀਵਾਲ ਸਾਥ ਦੇਣ ਲਈ, ਸਮਰਥਨ ਦੇਣ ਲਈ, ਸਰਕਾਰ ਦਾ ਮੈਸੇਜ ਪਹੁੰਚਾਉਣ ਦੇ ਲਈ ਪਹੁੰਚੇ ਹੋਏ ਨੇ। ਆਓ ਸਵਾਗਤ ਕਰਦੇ ਹਾਂ। ਧਾਲੀਵਾਲ ਸਾਹਿਬ ਸਵਾਗਤ ਹੈ ਜੀ। ਧੰਨਵਾਦ ਅਰਸ਼ੀ, ਮੇਰੇ ਵੱਲੋਂ ਤੁਹਾਨੂੰ ਔਰ ਸਾਂਝਾ TV ਦੇ ਸਮੂਹ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਧਾਲੀਵਾਲ ਸਾਹਿਬ, ਜਦੋਂ ਗਨਸ ਗੈਂਗਸ ਦੀ ਗੱਲ ਆਉਂਦੀ ਹੈ ਸਾਡੀ ਕਮਿਊਨਿਟੀ 'ਚ ਕੋਈ ਜਗ੍ਹਾ ਹੋਣੀ ਨਹੀਂ ਚਾਹੀਦੀ, ਪਰ ਸਟਿਲ ਇਹ ਐਗਜ਼ਿਸਟ ਕਰ ਰਿਹਾ ਹੈਗਾ ਸਾਡੀ ਕਮਿਊਨਿਟੀ ਦੇ ਵਿੱਚ। ਤੁਸੀਂ ਇੱਕ ਅਜਿਹੇ ਲੈਵਲ ਦੇ ਉੱਤੇ ਸਰਕਾਰ ਦੇ ਉੱਤੇ ਬੈਠੇ ਆ, ਨਾਲ ਗੱਲ ਕਰ ਸਕਦੇ ਆ, ਉੱਥੋਂ ਮੈਸੇਜ ਜਿਹੜਾ ਹਮੇਸ਼ਾ ਪਹੁੰਚਦਾ ਕਿ ਗਨਸ ਨੂੰ ਅਸੀਂ ਇਲੀਗਲ ਕਰਨ ਲੱਗੇ ਆ, ਅਸੀਂ ਉਹਨੂੰ ਜਿਹੜਾ ਆ ਕਹਿ ਰਹੇ ਆ ਕਿ ਬੰਦ ਕਰਨ ਲੱਗੇ ਆ, ਪਰ ਫਿਰ ਵੀ ਇਹ ਸਮੱਸਿਆ ਜਿਹੜੀ ਆ ਉਹ ਤੁਹਾਨੂੰ ਕੀ ਲੱਗਦਾ ਕਿੱਥੇ ਹੈ? ਦੇਖੋ, ਦੋ ਚੀਜ਼ਾਂ ਨੇ। ਇੱਕ ਪਾਸੇ ਤਾਂ ਇਹ ਹੈਗਾ ਵੀ ਜਿੱਦਾਂ ਤੁਸੀਂ ਗੱਲ ਕੀਤੀ ਹੈਗੀ, ਚਾਹੇ ਉਹ ਹੈਂਡ ਗਨਸ ਬੈਨ ਕਰਨ ਦੀ ਜਿਹੜੀ ਉਹਨੂੰ ਗੱਲ ਕਰ ਲਈਏ, ਚਾਹੇ ਅਸਾਲਟ ਰਾਈਫਲ ਜਿਹੜੀਆਂ ਮਿਲਟਰੀ ਸਟਾਈਲ ਸੀ ਉਹਨਾਂ ਨੂੰ ਆਪਣੀ ਕਮਿਊਨਿਟੀ 'ਚੋਂ ਬਾਹਰ ਕੱਢਣ ਦੀ ਗੱਲ ਕਰ ਲਈਏ, ਜਾਂ ਲੈਜਿਸਲੇਸ਼ਨ ਸਟਰੋਂਗ ਕਰਨ ਦੀ ਗੱਲ ਕਰ ਲਈਏ, ਜਿਹੜੇ ਲੋਕ ਜਿਹੜੇ ਨੇ ਗਨਸ ਜਿਹੜੀਆਂ ਉਹਦੀ ਸਮਗਲਿੰਗ ਕਰਦੇ ਆ, ਰਾਈਟ, ਇਲੀਗਲ ਗਨਸ ਦੀ, ਤਾਂ ਉਹਨਾਂ ਤੇ ਜਾਂ ਚਾਹੇ ਰਿਸੋਰਸਿਸ ਪੁੱਟ ਟੂਗੈਦਰ ਕਰਨ ਦੀ ਗੱਲ ਕਰ ਲਈਏ, ਉਹ RCMP ਜਿਹੜੇ ਹੈ, ਕਿਉਂਕਿ ਜਦੋਂ ਪ੍ਰੀਵੀਅਸ ਗਵਰਨਮੈਂਟ ਦੇਖਦੇ ਆ, ਕੰਜ਼ਰਵੇਟਿਵ ਗਵਰਨਮੈਂਟ ਨੇ CBSA ਤੇ RCMP 'ਚ ਕੱਟ ਲਾਇਆ, ਅਸੀਂ ਉਹਦੇ ਵਿੱਚ ਆ ਕੇ ਹੋਰ ਜਿਹੜੇ ਰਿਸੋਰਸਿਸ ਪਾਏ ਤਾਂ ਕਿ ਉਹ ਸਾਡੇ ਬਾਰਡਰ ਜਿਹੜੇ ਨੇ ਉਹਨਾਂ ਨੂੰ ਗਾਰਡ ਕਰ ਸਕਣ। ਉਸ ਤੋਂ ਬਾਅਦ ਆਉਂਦੀ ਇੱਕ ਪ੍ਰੀਵੈਂਸ਼ਨ ਦੀ ਗੱਲ, ਉਹ ਵੀ ਬੜੀ ਜ਼ਰੂਰੀ ਹੈਗੀ ਆ। ਉਹਦੇ ਵਿੱਚ ਕੀ ਕੀਤਾ, ਕੁਝ ਸਾਲ ਪਹਿਲਾਂ ਤੁਸੀਂ ਦੇਖਿਆ ਹੋਣਾ ਫੈਡਰਲ ਗਵਰਨਮੈਂਟ ਨੇ ਕਿ ਅਸੀਂ ਸੇਫ ਸਰੀ ਜਿਹੜਾ ਸੀ, ਇੱਕ ਫੰਡ ਜਿਹੜਾ ਸੀ ਉਹ ਲਿਆ ਕੇ ਸਰੀ ਸਿਟੀ ਨੂੰ ਦਿੱਤੇ। ਸਿਟੀ ਆਫ ਸਰੀ ਨੇ ਅੱਗੇ 12 ਆਰਗੇਨਾਈਜੇਸ਼ਨ ਜਿਹੜੀਆਂ ਪਿਕ ਕੀਤੀਆਂ, ਜਿਹਦੇ ਵਿੱਚੋਂ ਪਿਕਸ ਜਿਹੜੀ ਸੀਗੀ ਇੱਕ ਪਾਰਟਨਰ ਸੀ। ਉਹ 12 ਆਰਗੇਨਾਈਜੇਸ਼ਨ ਦਾ ਕੰਮ ਜਿਹੜਾ ਉਹਨਾਂ ਦੀ ਰਿਪੋਰਟ ਜਦੋਂ ਮੰਗੀ ਉਹ ਦੇਖੇ ਅਸੀਂ, ਤਾਂ ਉਹਦੇ ਵਿੱਚ ਤਕਰੀਬਨ 4000 ਤੋਂ ਉੱਤੇ ਜਿਹੜੇ ਬੱਚੇ ਆ ਉਹਨਾਂ ਦੀ ਉਹਨਾਂ ਨੇ ਹੈਲਪ ਕੀਤੀ। ਠੀਕ ਹੈ ਨਾ, ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਹੁਣੇ ਰੀਸੈਂਟਲੀ ਅਪ੍ਰੈਲ ਦੇ ਵਿੱਚ ਮਾਰਕੋ ਮੈਂਡੀਚੀਨੋ ਮਿਨਿਸਟਰ ਜਿਹੜੇ ਆਏ, ਉਹਨਾਂ ਨੇ $4 ਮਿਲੀਅਨ ਹੋਰ ਇਨਵੈਸਟ ਕੀਤੇ ਸਰੀ ਦੇ ਵਿੱਚ, ਤਾਂ ਕਿ ਸਿਟੀ ਆਫ ਸਰੀ ਜਿਹੜੀ ਆ ਲੋਕਲ ਜਿਹੜੀਆਂ ਆਰਗੇਨਾਈਜੇਸ਼ਨ, ਜਿਸ ਤਰ੍ਹਾਂ 12 ਅੱਗੇ ਆਰਗੇਨਾਈਜੇਸ਼ਨ ਨੇ ਜਿਹਦੇ ਵਿੱਚ ਪਿਕਸ ਇੱਕ ਹੈਗੀ ਆ, ਉਹਨੂੰ ਪਿਕ ਕਰਕੇ ਉਹਨਾਂ ਨੂੰ ਫੰਡਿੰਗ ਪ੍ਰੋਵਾਈਡ ਕਰ ਸਕੇ ਤਾਂ ਕਿ ਉਹ ਜਿਹੜਾ ਬਣਦਾ ਕੰਮ ਹੈਗਾ ਉਹ ਗਰਾਊਂਡ ਤੇ ਕਰ ਸਕਣ। ਦੇਖੋ, ਸਾਰਿਆਂ ਨੇ ਰਲ ਕੇ ਕੰਮ ਕਰਨਾ। ਪਹਿਲਾਂ ਸਾਡਾ ਪਰਿਵਾਰਾਂ ਦਾ ਫਰਜ਼ ਆ ਕਿ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਧਿਆਨ ਦੇਈਏ, ਸਾਡੇ ਬੱਚਿਆਂ ਨੂੰ ਵਧੀਆ ਤੋਂ ਵਧੀਆ। ਮੈਂ ਤਾਂ ਇਹੀ ਕਹਿਣਾ ਵੀ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਆ, ਉਹਦੇ ਨਾਲ ਦੀ ਰੀਸ ਕੋਈ ਨਹੀਂ। ਵੱਡੀਆਂ ਕਾਰਾਂ, ਵੱਡੇ ਘਰ, ਇਹ ਜਿਹੜੀਆਂ ਚੀਜ਼ਾਂ ਨਹੀਂ ਮੈਟਰ ਕਰਦੀਆਂ, ਸ਼ੋਹਰਤ ਨਹੀਂ, ਪਰ ਇੱਕੋ ਹੀ ਚੀਜ਼ ਹੈਗੀ, ਬੱਚਿਆਂ ਦੇ ਉੱਤੇ ਸਾਡਾ ਫੋਕਸ ਹੋਵੇ। ਅਸੀਂ ਪਰਿਵਾਰਾਂ ਨੂੰ ਕੰਮ ਕਰਨਾ ਪਊ। ਗੌਰਮੈਂਟ ਅਸੀਂ ਜਿਹੜੇ ਹੈਗੇ ਨੇ ਉਹ ਆਪਦੇ ਵੱਲੋਂ, ਚਾਹੇ ਉਹ ਲੈਜਿਸਲੇਸ਼ਨ ਦੀ ਗੱਲ ਆ, ਚਾਹੇ ਰਿਸੋਰਸ ਪ੍ਰੋਵਾਈਡ ਕਰਨ ਦੀ ਆ, ਉਹ ਅਸੀਂ ਕਰ ਰਹੇ ਹਾਂ। ਬਟ ਔਨ ਦੀ ਅਦਰ ਹੈਂਡ ਜਿਹੜੀਆਂ ਕਮਿਊਨਿਟੀ ਆਰਗੇਨਾਈਜੇਸ਼ਨ ਲਾਈਕ ਪਿਕਸ ਆ, ਇਹ ਜਿਹੜਾ ਵਰਕ ਕਰਦੀਆਂ ਨੇ, ਇਹ ਵੀ ਇੰਪੋਰਟੈਂਟ ਹੈਗਾ, ਕਿਉਂਕਿ ਇਹ ਜਿਹੜਾ ਵਰਕ ਹੈਗਾ ਇਹ ਰੀਅਲ ਰੰਗ ਲਿਆਉਂਦਾ। ਸੋ ਅੱਜ ਜਿਹੜੀ ਅਸੀਂ ਕਹਿੰਦੇ ਹਾਂ, ਹੋਪਫੁਲੀ ਇੱਕ ਦਿਨ ਸਰੀ ਜਿਹੜੀ ਹੈ, ਕਿਉਂਕਿ ਹਰ ਪੇਰੈਂਟ ਚਾਹੁੰਦਾ, ਹਰ ਇੱਕ ਰੈਜ਼ੀਡੈਂਟ ਸਰੀ ਦਾ ਚਾਹੁੰਦਾ ਕਿ ਸਰੀ ਜਿਹੜੀ ਹੈ ਡਰੱਗ ਐਂਡ ਜਿਹੜੀ ਗੈਂਗ ਫ੍ਰੀ ਹੋਵੇ। ਸੋ ਉਹਦੇ ਵਿੱਚ ਇਹ ਕੰਮ ਕਰਨਾ ਹੈ। ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ, ਇਹਨਾਂ ਦਾ ਧੰਨਵਾਦ ਕਰਦਾ, ਔਰ ਤੁਹਾਡਾ ਵੀ, ਮੀਡੀਆ ਦਾ ਵੀ, ਕਿਉਂਕਿ ਅਰਸ਼ੇ ਬਹੁਤ ਜ਼ਰੂਰੀ ਹੈ ਕਹਿਣਾ, ਕਿਉਂਕਿ ਅਸੀਂ ਤਾਂ ਥੋੜ੍ਹੇ ਲੋਕਾਂ ਤਾਈਂ ਪਹੁੰਚ ਕਰ ਸਕਦੇ ਹਾਂ, ਠੀਕ ਹੈ ਨਾ, ਪਰ ਮੀਡੀਆ ਜਿਹੜਾ ਉਹ ਮੈਸੇਜ ਤਾਈਂ ਜਿਹੜਾ ਵਾ ਉਹ ਮੈਸੇਜ ਲੈ ਕੇ ਜਾ ਸਕਦਾ। ਸਾਂਝਾ TV ਹਮੇਸ਼ਾ ਕੰਸਟਰਕਟਿਵ ਜਿਹੜਾ ਰੋਲ ਅਦਾ ਕਰਦਾ ਮੀਡੀਆ ਦੇ ਵਿੱਚ, ਐਂਡ ਪਾਰਟਿਕੂਲਰਲੀ ਅਰਸ਼ ਯੂ, ਐਂਡ ਇਹ ਬੜੀ ਖੁਸ਼ੀ ਹੁੰਦੀ ਆ ਕਿ ਤੁਹਾਡੇ ਵਰਗੇ ਸਾਡੇ ਬੱਚੇ ਜਿਹੜੇ ਨੇ ਉਹ ਇੱਧਰ ਜਿਹੜਾ ਵਾ ਇਸ ਮੈਸੇਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਿਹੜਾ ਹੈਗਾ ਕੰਸਟਰਕਟਿਵਲੀ ਕੰਮ ਕਰਦੇ ਆ। ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਸਾਂਝਾ TV ਦੀ ਸਮੂਹ ਟੀਮ ਦਾ ਵੀ ਧੰਨਵਾਦ ਕਰਦਾ, ਤੇ ਤੁਹਾਡੇ ਲਈ ਵੀ ਚੜ੍ਹਦੀ ਕਲਾ, ਔਰ ਸਾਰੇ ਪਰਿਵਾਰਾਂ ਲਈ ਵੀ ਚੜ੍ਹਦੀ ਕਲਾ। ਆਓ ਆਪਾਂ ਰਲ ਕੇ ਯਤਨ ਕਰੀਏ, ਸਾਡੇ ਬੱਚੇ ਜਿਹੜੇ ਆ, ਸਾਡਾ ਪਰਿਵਾਰ
ਔਰ ਸਾਡੀ ਸਿਟੀ ਜਿਹੜੀ ਆ ਉਹ ਗੈਂਗਸ ਗਨਸ ਅਤੇ ਡਰੱਗਸ ਤੋਂ ਰਾਹਤ ਹੋਵੇ। ਧੰਨਵਾਦ ਤੁਹਾਡਾ ਬਹੁਤ-ਬਹੁਤ। We are here at Holland Park and we have Mike Starchuk with us. Let's welcome. Welcome, Mike. Hi. How are you doing? I'm doing better today. This is an awesome event to be at. So this is car rally, walk, and now it's many organizations, they are coming together for guns and gangs. There's no place for guns, gangs, drugs in our community, but still this exists. So what do you think? Why? Where is the government or people are lacking? It's a tough question. Why are we here day after day and we keep on in the same thing? We can't stop. I mean, if you can stop one person from entering the gang life, if you can stop one person from starting the drug of choice that they have, then you've been successful. We just need to figure out how to measure success. When we think about the gang life that's out there, we think about it how it's glamorous and, now I have a new phone, now I have a new car, look at the jewelry that I'm wearing. But the bottom line is there's two things that are common with being in the gang life. You either die or you go to jail. And those are things that no mother, no father, no brother, no sister, no auntie, no uncle, no grandfather ever want to see of anybody. And then the other part of that is those gangsters that are using drugs to get their shiny things that are there. They don't care about that person that's taking that drug. They don't care about how much poison is in that drug. All they care is that they get some money and they get to give it to a person that's above them, and they're funneling it all that way. There's nothing glorious about this. What PICS does, what the wraparound program does, what the Yo Bro does, Yo Girl does, they're out there educating. So what I'm saying to people is if you've got somebody that's young in your family or lives across this way, if you know the youth that are there, talk to them, see what's going on. When you see that car show up and pick them up and you think to myself, my God, they're 12 years old, how did they ever get in that vehicle? Have that conversation with that person, have that conversation with the parent or whatever that family is. Because if you don't have that conversation, your silence is part of the problem. We are here in Surrey. Every time when we talk about gangs, drugs, shootings, everything happening only in Surrey. Why Surrey is the focused point, I must say? Well, first off, it's not only in Surrey. It seems to be Surrey focused. It seems to be, we're the second largest population in British Columbia, but we're in the middle. And it's a geographic thing that's there sometimes. When somebody drives from Vancouver to Abbotsford, sometimes they don't even know that they've stopped in Surrey. They don't know where those boundaries are. And it just seems to be the midpoint geographically between, Abbotsford and Vancouver. And maybe this is just one of those spots that's there. The press pick up on it, and if there's a shooting happens in Vancouver, but their address is Surrey, what do they talk about? A Surrey resident shot, and they don't talk about the location. So I think as a person that worked here within the fire service for 30 years, who spent 4 years as a city councillor and now as an MLA in Cloverdale, I think that we just need to do a better job of maybe some of the good things that happen here, but just understanding the logistics of where we are on the map. So it doesn't matter if it's Surrey, Vancouver, Abbotsford, but this is a matter of a life, a matter of our youth, and PICS and you and government is always standing behind these organizations so that they can give a positive message to the youth and the communities. So today many organizations are here, you are here. What will be your message to the viewers or whoever is watching to us? I always echo the things that my parents told me, and my parents always said, you got one mouth and 2 ears. Spend twice as much time listening as you do speaking. And I really think we have to listen to our neighbors. We have to listen to our family. We have to look for that person. It doesn't happen overnight. You don't just wake up one day and say, I want to be a gangster. You don't wake up some day and say, I want to be a drug addict. You don't wake up some day thinking that that's where I want to be. It takes time to be there. And I will be the one person that's the biggest advocate that's out there for athletics and education. A person that stays in school, that stays active in athletics, they are probably less likely to end up in that gang style life, and more than likely not have to need the use of drugs and ever. Thank you so much for your message. You're welcome. Thank you. It's a pleasure to be here today. Okay.
ਪ੍ਰੋਗਰੈਸਿਵ ਇੰਟਰਕਲਚਰਲ ਕਮਿਊਨਿਟੀ ਸਰਵਿਸਿਜ਼ ਸੁਸਾਇਟੀ ਪਿਕਸ ਦੇ ਵੱਲੋਂ ਜਿੱਥੇ ਨਵੇਂ ਆਇਆਂ ਦੀ ਮਦਦ ਕੀਤੀ ਜਾਂਦੀ ਹੈ, ਜਿੱਥੇ ਬਜ਼ੁਰਗਾਂ ਨੂੰ ਫਾਰਮਾਂ ਦੇ ਨਾਲ ਮਦਦ ਕੀਤੀ ਜਾਂਦੀ ਹੈ, ਬਜ਼ੁਰਗਾਂ ਦੀ ਲੌਂਗ ਟਰਮ ਸ਼ਾਰਟ ਟਰਮ ਕੇਅਰ ਕੀਤੀ ਜਾਂਦੀ ਹੈ, ਜਿੱਥੇ ਇੱਕ ਹੋਰ ਹਸਪੀਟਲ ਬਿਲਡ ਕਰਨ ਦੀ ਗੱਲ ਹੈ, ਲੌਂਗ ਟਰਮ ਕੇਅਰ ਬਿਲਡ ਕਰਨ ਦੀ ਗੱਲ ਹੈ, ਉੱਥੇ ਕਮਿਊਨਿਟੀ ਦੇ ਲਈ ਵੀ ਹਰ ਵੇਲੇ ਕੁਛ ਨਾ ਕੁਛ ਇਹਨਾਂ ਦੇ ਵੱਲੋਂ ਕੀਤਾ ਜਾਂਦਾ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਰੈਲੀ ਹੈ ਜਿਹੜੀ ਗਨਜ਼ ਐਂਡ ਗੈਂਗਸ ਨੂੰ ਲੈ ਕੇ ਆ, ਤਾਂ ਕਿ ਸਾਡੀਆਂ ਕਮਿਊਨਿਟੀਜ਼ ਗਨਜ਼ ਤੇ ਗੈਂਗਸ ਤੋਂ ਪਾਸੇ ਹੋਣ, ਫ੍ਰੀ ਹੋਣ। ਉਹਨਾਂ ਦਾ ਇਹ ਸੱਦਾ ਹੈ ਕਿ ਆਓ ਸਾਡੀਆਂ ਕਮਿਊਨਿਟੀਜ਼ ਨੂੰ ਗਨਜ਼ ਐਂਡ ਗੈਂਗਸ ਤੋਂ ਫ੍ਰੀ ਕਰੀਏ। ਐਡਿਕਸ਼ਨ, ਮੈਂਟਲ ਹੈਲਥ, ਇਹ ਸਾਰਾ ਕੁਝ ਇੱਕ ਦੂਜੇ ਦੇ ਨਾਲ ਇੰਟਰ ਰਿਲੇਟ ਹੈ। ਜਿੱਥੇ ਐਡਿਕਸ਼ਨ ਮਿਨਿਸਟਰ ਪਹੁੰਚੇ ਹੋਏ ਸੀ, MLAs ਪਹੁੰਚੇ ਹੋਏ ਸੀ, MPs ਪਹੁੰਚੇ ਹੋਏ ਸੀ, ਉੱਥੇ ਲੋਕਲ ਆਰਗੇਨਾਈਜੇਸ਼ਨਸ ਪਹੁੰਚੀਆਂ ਹੋਈਆਂ ਸਨ, ਤਾਂ ਕਿ ਨੌਜਵਾਨਾਂ ਨੂੰ ਇੱਕ ਮੈਸੇਜ ਦਿੱਤਾ ਜਾਵੇ ਕਿ ਇਹ ਨਸ਼ਿਆਂ ਤੋਂ, ਗਨਜ਼ ਤੋਂ, ਗੈਂਗ ਤੋਂ ਦੂਰ ਰਹਿ ਕੇ ਇੱਕ ਕਮਿਊਨਿਟੀ ਸੇਫ ਰੱਖੀ ਜਾ ਸਕਦੀ ਹੈ ਤੇ ਉੱਥੇ ਗਰੋ ਕੀਤਾ ਜਾ ਸਕਦਾ ਹੈ। ਇਹ ਇੱਕ ਆਵਾਜ਼ ਦਿੱਤੀ ਜਾਂਦੀ ਹੈ, ਇੱਕ ਆਵਾਜ਼ ਮਾਰੀ ਜਾਂਦੀ ਹੈ ਉਹਨਾਂ ਨੌਜਵਾਨਾਂ ਨੂੰ, ਤਾਂ ਕਿ ਨੌਜਵਾਨ ਹੀ ਆ ਕੇ ਰੈਲੀ 'ਚ ਪਾਰਟਿਸਿਪੇਟ ਕਰਨ ਤੇ ਉਹਨਾਂ ਨੂੰ ਦੇਖ ਕੇ ਹੋਰ ਨੌਜਵਾਨ ਇਹਨਾਂ ਦੇ ਵੱਲ ਖਿੱਚੇ ਜਾਣ ਤੇ ਜਿਹੜੇ ਇਸ ਰਾਹ ਤੇ ਤੁਰ ਵੀ ਪਏ ਨੇ ਉਹ ਵੀ ਵਾਪਸ ਆ ਜਾਣ। ਕਹਿੰਦੇ ਹੁੰਦੇ ਡੁੱਲੇ ਬੇਰਾਂ ਦਾ ਕੁਝ ਵੀ ਨਹੀਂ ਵਿਗੜਿਆ। ਸੋ ਜੋ ਇੱਕ ਵਾਰੀ ਭੁੱਲ ਕੇ ਫਿਰ ਵਾਪਸ ਆ ਜਾਂਦੇ ਆ ਤਾਂ ਉਹਨੂੰ ਫਿਰ ਭੁੱਲਿਆ ਨਹੀਂ ਦੁਬਾਰਾ ਕਿਹਾ ਜਾਂਦਾ। ਸੋ ਸਾਰੇ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਮਿਊਨਿਟੀਜ਼ ਨੂੰ ਸੇਫ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਉਪਰਾਲੇ ਦਾ ਅਸੀਂ ਧੰਨਵਾਦ ਕਰਦੇ ਹਾਂ, ਤਾਂ ਕਿ ਪਿਕਸ ਅਜਿਹੇ ਉਪਰਾਲੇ, ਇਹੋ ਜਿਹੇ ਇਨੀਸ਼ੀਏਟਿਵ ਹਰ ਵਾਰ ਕਿਸੇ ਨਾ ਕਿਸੇ ਟੌਪਿਕ ਨੂੰ ਲੈ ਕੇ ਲੈਂਦਾ ਰਹੇ। ਇਨਫੋਰਮੇਸ਼ਨ ਤੇ ਅਪਡੇਟ ਅਸੀਂ ਤੁਹਾਡੇ ਤੱਕ ਇਸੇ ਤਰ੍ਹਾਂ ਪਹੁੰਚਾਉਂਦੇ ਰਵਾਂਗੇ। ਦੇਖਦੇ ਰਹੋ ਸਾਂਝਾ TV।